ਸਰਕਾਰੀ ਕਾਲਜ ਲੜਕੀਆਂ ਲੁਧਿਆਣਾ ਵਿਖੇ ਫੌਕਸ ਬੈਗਨ ਅਤੇ ਦੈਨਿਕ ਸਵੇਰਾ ਵੱਲੋਂ 2 ਦਿਨਾਂ ਆਟੋ ਐਕਸਪੋ 2018 ਦਾ ਆਰੰਭ ਹੋਇਆ। ਇਹ ਆਟੋ ਐਕਸਪੋ ਕਾਰ ਅਤੇ ਬਾਈਕਸ ਦੇ ਸ਼ੌਕੀਨ ਲੁਧਿਆਣਾ ਵਾਸੀਆਂ ਲਈ ਬੇਹੱਦ ਖਾਸ ਹੋਵੇਗੀ, ਕਿਉਂਕਿ ਇੱਕੋ ਛੱਤ ਹੇਠਾਂ ਦੇਸੀ ਅਤੇ ਵਿਦੇਸ਼ੀ ਕੰਪਨੀਆਂ ਦੇ ਵਾਹਨ ਨਜ਼ਦੀਕ ਤੋਂ ਦੇਖਣ ਅਤੇ ਪਰਖਣ ਦੇ ਨਾਲ ਨਾਲ ਖਰੀਦਣ ਦਾ ਮੌਕਾ ਵੀ ਮਿਲੇਗਾ। ਆਟੋ ਐਕਸਪੋ ਵਿੱਚ ਪੁੱਜਣ ਵਾਲੇ ਲੋਕਾਂ ਨੂੰ ਜਿੱਥੇ ਗੱਡੀ ਦੀ ਖਰੀਦ ਕਰਨ 'ਤੇ ਕੰਪਨੀਆਂ ਵੱਲੋਂ ਕਈ ਤਰ੍ਹਾਂ ਦੇ ਆਫਰਸ ਦਿੱਤੇ ਜਾਣਗੇ, ਉੱਥੇ ਦੈਨਿਕ ਸਵੇਰਾ ਵੱਲੋਂ ਲੱਕੀ ਡਰਾ ਰਾਹੀਂ ਉਪਹਾਰ ਵੀ ਦਿੱਤੇ ਜਾਣਗੇ। ਇਸ ਐਕਸਪੋ ਦੀ ਆਰੰਭਤਾ ਸਮੇਂ ਕਾਰ ਅਤੇ ਬਾਈਕਸ ਰੈਲੀ ਕੱਢੀ ਗਈ, ਜੋ ਵੱਖ ਵੱਖ ਇਲਾਕਿਆਂ ਵਿੱਚੋਂ ਦੀ ਹੁੰਦੀ ਹੋਈ ਐਕਸਪੋ ਵਾਲੀ ਥਾਂ ਪਹੁੰਚ ਸਮਾਪਤ ਹੋਈ। ਐਗਜੀਬਿਸ਼ਨ ਇਹ ਬਹੁਤ ਵਧੀਆ ਉਪਰਾਲਾ ਕੀਤਾ ਜੀ ਦੈਨਿਕ ਸਵੇਰਾ ਨੇ, ਵੀ ਸਾਡੇ ਲੁਧਿਆਣੇ ਸ਼ਹਿਰ ਦੇ ਵਿੱਚ ਇਹ ਜਿਹੜਾ ਐਗਜੀਬਿਸ਼ਨ 'ਚ ਆਟੋ ਸ਼ੋਅ ਹੈ, ਇਸ ਆਟੋ ਸ਼ੋਅ ਨਾਲ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਕਿ ਸਾਨੂੰ ਜਾ ਕੇ ਅਲੱਗ ਅਲੱਗ ਸ਼ੋਅਰੂਮਾਂ 'ਤੇ ਦੇਖਣੀਆਂ ਪੈਂਦੀਆਂ ਨੇ, ਉਹ ਸਾਨੂੰ ਇੱਕੋ ਜਗ੍ਹਾ 'ਤੇ ਇੱਥੇ ਸਾਰਿਆਂ ਨੂੰ ਸਾਰੀਆਂ ਗੱਡੀਆਂ ਜਿੱਦਾਂ ਮਹਿੰਦਰਾ ਦੀਆਂ, ਟਾਟਾ ਦੀਆਂ, ਜੈਗੁਆਰ ਹੈ, ਹੋਰ ਗੱਡੀਆਂ ਅੱਛੀਆਂ ਅੱਛੀਆਂ ਸਾਰੀਆਂ ਲੱਗੀਆਂ ਹੋਈਆਂ ਨੇ ਸਾਰੀਆਂ ਕੰਪਨੀਆਂ ਦੀਆਂ। ਇਹ ਬਹੁਤ ਵਧੀਆ ਇੱਕ ਉਪਰਾਲਾ ਹੈ ਵੀ ਇੱਥੇ ਆ ਕੇ ਬੰਦੇ ਨੂੰ ਆਟੋ ਪਾਰਟਸ ਦੇ ਵਿੱਚ ਜਿਹੜੇ ਡੀਲ ਕਰਦੇ ਨੇ ਜਾਂ ਜਿਹੜੇ ਆਟੋ ਗੱਡੀਆਂ ਲੈਣੀਆਂ ਚਾਹੁੰਦੇ ਨੇ ਆਟੋ ਸ਼ੋਅ ਦੇ ਵਿੱਚ ਆ ਕੇ, ਉਹਨਾਂ ਨੂੰ ਇੱਕ ਬਹੁਤ ਵਧੀਆ ਇੱਥੇ ਇਹ ਚੀਜ਼ ਸ਼ੋਅਰੂਮ ਇੱਥੇ ਐਗਜੀਬਿਸ਼ਨ ਦੇ ਵਿੱਚ ਦੇਖਣ ਨੂੰ ਮਿਲ ਸਕਦਾ ਹੈ। ਔਰ ਇੱਥੇ ਹਰ ਚੀਜ਼ ਦੀ, ਹਰ ਗੱਡੀ ਦੀ, ਜਿਸ ਤਰ੍ਹਾਂ ਅਸੀਂ ਹੁਣ ਇਹਨਾਂ ਨਾਲ ਗੱਲ ਕਰ ਰਹੇ ਸੀਗੇ ਵੀ ਫੋਰਡ ਦਾ ਔਰ ਮਹਿੰਦਰਾ ਦਾ ਕੀ ਮੁਕਾਬਲਾ ਹੈ, ਉਹ ਚੀਜ਼ਾਂ ਦਾ, ਹਰ ਚੀਜ਼ ਦਾ ਇੱਥੇ ਐਨਾਲਿਸਿਸ ਹੋ ਸਕਦਾ ਵੀ ਉਹ ਕਿੰਨੇ ਸੀਸੀ ਦਾ ਇੰਜਣ ਹੈ, ਇਹਦੇ 'ਚ ਕਿੰਨੇ ਸੀਸੀ ਦਾ ਇੰਜਣ ਹੈ, ਇਹਦੇ 'ਚ ਕੀ ਫੀਚਰਸ ਨੇ, ਉਹਦੇ 'ਚ ਕੀ ਫੀਚਰਸ ਨੇ, ਇਸ ਚੀਜ਼ ਨਾਲ ਸਾਰਾ ਕੁਝ ਇੱਥੇ ਬਹੁਤ ਆਸਾਨੀ ਨਾਲ ਹਰ ਗੱਡੀ ਨੂੰ, ਜਿਸ ਬੰਦੇ ਨੇ ਵੀ ਗੱਡੀ ਅੱਜ ਪਰਚੇਜ਼ ਕਰਨੀ ਹੈ ਉਹਨੂੰ ਇੱਥੋਂ ਸਾਰਾ ਕੁਝ ਮਿਲ ਸਕਦਾ ਔਰ ਇੱਥੋਂ ਦੇਖ ਕੇ ਅਗਲਾ ਆਪਣੀ ਪਸੰਦ ਦੀ ਗੱਡੀ ਲੈ ਸਕਦਾ। ਔਰ ਇਹ ਬਹੁਤ ਵਧੀਆ ਉਪਰਾਲਾ ਆ, ਅਸੀਂ ਸਾਰੇ ਇਹਨਾਂ ਦਾ ਆਪਣੀ ਐਸੋਸੀਏਸ਼ਨ ਵੱਲੋਂ ਦੈਨਿਕ ਸਵੇਰਾ ਦਾ ਤੇ ਆਏ ਹੋਏ ਇੱਥੇ ਸਾਰੇ ਸੱਜਣਾਂ ਦਾ, ਪ੍ਰੈਸ ਰਿਪੋਰਟਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਲੁਧਿਆਣਾ ਤੋਂ ਗੁਰਮੀਤ ਨਿੱਜਰ ਦੀ ਰਿਪੋਰਟ, ਕੈਮਰਾਮੈਨ ਅੰਕੁਸ਼ ਦੇ ਨਾਲ ਫੌਕਸ .ਪੰਜਾਬੀ, ਯੂਅਰ ਸਿਟੀ, ਯੂਅਰ ਨਿਊਜ਼।